देख दुख तां बहुत वड्डा पर उन्हां नूं संभालण दे नाल नाल ना तैनूं अपने आप नूं वी संभालण दी लोड़ है। जे तू ही हौसला छड्ड गई ना तां फिर उन्हां नूं हौसला कौण दऊ। आ माड़ा जिहा मम्मी दा तां ध्यान दो आपदे। इक तां जी उह वी इन्ना सियाणा करदा थोड़ा तां थम ही हिल गया। देख अज तेरी मम्मी ते जिम्मी ने आउणा, माड़ा जिहा उन्हां नूं हौसला दई हुण। आप भी थोड़ी चुस्त हो जा, कायम हो जा थोड़ी जी। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਹੈਗੀ ਵੀ ਮੈਂ ਵੀਰੇ ਤੇ ਮੰਮੀ ਦਾ ਸਾਹਮਣਾ ਕਿੱਦਾਂ ਕਰੂੰਗੀ। ਤੁਹਾਨੂੰ ਤਾਂ ਪਤਾ ਹੀ ਆ, ਜਦੋਂ ਅੱਗੇ ਵੀਰੇ ਭਾਬੀ ਨੇ ਆਉਣਾ ਹੁੰਦਾ ਸੀ ਨਾ, ਮੈਨੂੰ ਵੀਰੇ ਨਾਲੋਂ ਵੱਧ ਭਾਬੀ ਦੇ ਆਉਣ ਦਾ ਚਾਅ ਚੜਿਆ ਹੁੰਦਾ ਸੀ। ਅਸੀਂ ਨਣਦ ਭਰਜਾਈ ਵੀ ਸੀ ਤੇ ਸਹੇਲੀਆਂ ਸਹੇਲੀਆਂ ਵੀ ਸੀ। ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਹੁਣ ਇਹ ਵੇਲਾ ਜ਼ਖਮਾਂ ਨੂੰ ਖੁਰਚਣ ਦਾ ਨਹੀਂ ਹੈਗਾ, ਉਹਨਾਂ ਤੇ ਮਲਮ ਲਾਉਣ ਦਾ। ਦੇਖ ਉਹਨਾਂ ਦੇ ਆਇਆਂ ਤੇ ਨਾ ਤੂੰ ਕੋਈ ਇਹੋ ਜਿਹੀ ਗੱਲ ਨਾ ਕਰੀ ਜਿਹਦੇ ਨਾਲ ਉਹਨਾਂ ਦੇ ਜ਼ਖਮ ਫਿਰ ਤੋਂ ਹਰੇ ਹੋ ਜਾਣ। ਤੁਹਾਨੂੰ ਤਾਂ ਹੁਣ ਬਹੁਤ ਔਖਾ ਹੋ ਗਿਆ ਹੋਣਾ, ਹੁਣ ਤੁਹਾਡੀ ਸਿਹਤ ਕਿੱਦਾਂ? ਸਿਹਤ ਮੇਰੀ ਠੀਕ ਹੈ, ਮੈਨੂੰ ਕੀ ਔਖਾ ਹੋਣਾ। ਤੇਰੇ ਵੀਰੇ ਨੇ ਮੇਰੇ ਲਈ ਕੇਅਰ ਟੇਕਰ ਰੱਖਤੀ ਆ, 24 ਘੰਟੇ ਮੇਰੀ ਸੇਵਾ ਕਰਦੀ ਆ। ਅੱਛਾ ਭਾਬੀ, ਮੈਂ ਤਾਂ ਤੁਹਾਡੇ ਤੇ ਹੈਰਾਨ ਆ ਵੀ ਇੰਨੇ ਤੁਸੀਂ ਕੁਆਲੀਫਾਈਡ ਹੋ ਫਿਰ ਵੀ ਤੁਸੀਂ ਜੌਬ ਕਿਉਂ ਛੱਡਤੀ? ਦੀਦੀ ਤੁਹਾਨੂੰ ਤਾਂ ਪਤਾ ਹੀ ਆ ਮੇਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਿਰਫ ਮੇਰੇ ਸਿਰ ਦੇ ਉੱਤੇ ਆ, ਜੌਬ ਤਾਂ ਛੱਡਣੀ ਹੀ ਪੈਣੀ ਸੀ ਨਾ। ਤੁਹਾਨੂੰ ਪਤਾ ਤਾਂ ਹੈ ਦੀਦੀ ਮੰਮੀ ਦੀ ਤਬੀਅਤ ਕਿੰਨੀ ਖਰਾਬ ਰਹਿੰਦੀ ਆ, ਤੇ ਉਹਨਾਂ ਦੀ ਦੇਖਭਾਲ ਮੈਂ ਹੀ ਕਰਨੀ ਆ, ਕੱਲੀ ਕੱਲੀ ਨੂੰਹ ਆ ਉਹਨਾਂ ਦੀ ਮੈਂ। ਮੰਮੀ ਦਾ ਤਾਂ ਮੇਰੇ ਬਿਨਾਂ ਇੱਕ ਮਿੰਟ ਨਹੀਂ ਸਰਦਾ। ਜਿਵੇਂ ਬੱਚਿਆਂ ਦਾ ਤਾਂ ਬਹੁਤ ਔਖਾ ਹੋ ਗਿਆ ਹੋਣਾ, ਕਿਉਂਕਿ ਬੱਚਿਆਂ ਲਈ ਮਾਂ ਨੂੰ ਭੁੱਲਣਾ ਤਾਂ ਬਹੁਤ ਔਖਾ ਹੁੰਦਾ। ਉਹਨਾਂ ਦੀ ਪੜ੍ਹਾਈ ਦਾ ਕੀ ਹਾਲ ਹੈ? ਬੱਚੇ ਠੀਕ ਨੇ, ਬੱਚਿਆਂ ਦੀ ਤਾਂ ਟਿਊਸ਼ਨ ਰਖਾਤੀ, ਨਾਲੇ ਬੇਟਾ ਤਾਂ ਫਸਟ ਆਇਆ ਕਲਾਸ ਦੇ ਵਿੱਚੋਂ। ਭਾਬੀ ਫਿਰ ਇੱਦਾਂ ਕਰਦੇ ਹਾਂ, ਅਸੀਂ ਨਾ ਸਾਰੀਆਂ ਫਰੈਂਡਸ ਮਿਲ ਕੇ ਕਿੱਟੀ ਸ਼ੁਰੂ ਕਰਨ ਲੱਗੀਆਂ, ਤੁਸੀਂ ਵੀ ਕਿੱਟੀ ਪਾ ਲਓ, ਬਸ ਮਹੀਨੇ 'ਚ ਇੱਕੋ ਦਿਨ ਹੀ ਜਾਣਾ ਹੁੰਦਾ। ਨਾ ਨਾ ਦੀਦੀ, ਮੇਰੇ ਘਰ ਦੇ ਵਿੱਚ ਤਾਂ ਮੇਰੇ ਬਿਨਾਂ ਇੱਕ ਦਿਨ ਦੇ ਵਿੱਚ ਹੀ ਉਥਲ ਫੁਥਲ ਹੋ ਜਾਣੀ ਆ, ਅਤੇ ਮੇਰੇ ਬੱਚਿਆਂ ਨੂੰ ਕੌਣ ਸਾਂਭੂ? ਵੀਰੇ ਸਭ ਤੋਂ ਵੱਧ ਤਾਂ ਤੈਨੂੰ ਔਖਾ ਹੋ ਗਿਆ ਹੋਣਾ, ਤੂੰ ਆਪਦੀ ਸਿਹਤ ਦਾ ਧਿਆਨ ਵੀ ਨਹੀਂ ਰੱਖਦਾ, ਦੇਖ ਤੂੰ ਕਿੰਨਾ ਕਮਜ਼ੋਰ ਹੋ ਗਿਆ। ਨਹੀਂ ਭੈਣੇ, ਤੈਨੂੰ ਵਹਿਮ ਆ, ਮੈਂ ਤਾਂ ਜਿਮ ਜੁਆਇਨ ਕਰ ਲਿਆ ਨਾਲੇ ਹੁਣ। ਅੱਛਾ ਜਿੰਮੀ, ਹੁਣ ਫਿਰ ਕੰਮ ਕਾਰ ਦਾ ਕੀ ਹਾਲ ਆ ਤੇਰੇ ਦਾ? ਉਹ ਵੀ ਠੀਕ ਹੈ ਸਾਰਾ। ਤੁਸੀਂ ਤਾਂ ਬਸ ਘਰ 'ਚ ਹੀ ਉਲਝੇ ਰਿਹਾ ਕਰੋ, ਲੇਡੀਜ਼ ਦੇ ਆਪਣੇ ਵੀ ਕੋਈ ਸ਼ੌਂਕ ਹੁੰਦੇ ਨੇ, ਉਹ ਕਦੋਂ ਪੂਰੇ ਕਰਨੇ ਨੇ? ਆ ਅੱਧੇ ਕੰਮ ਤਾਂ ਤੂੰ ਵੀਰੇ ਕੋਲੋਂ ਕਰਵਾ ਲਿਆ ਕਰ, ਉਹ ਕਿਸ ਕੰਮ ਆਉਣਾ ਫਿਰ? ਨਾ ਨਾ ਦੀਦੀ, ਤੁਹਾਡੇ ਵੀਰੇ ਨੂੰ ਤਾਂ ਚਾਹ ਦਾ ਇੱਕ ਕੱਪ ਨਹੀਂ ਬਣਾਉਣਾ ਆਉਂਦਾ, ਨਾਲੇ ਉਹਦੀ ਨਿੱਕੀ ਨਿੱਕੀ ਚੀਜ਼ ਦਾ ਮੈਨੂੰ ਹੀ ਧਿਆਨ ਰੱਖਣਾ ਪੈਂਦਾ, ਜੇ ਮੈਂ ਨਾ ਉਹਨਾਂ ਦਾ ਧਿਆਨ ਰੱਖਾਂ ਉਹ ਤਾਂ ਉੱਦਾਂ ਹੀ ਰੁੱਲ ਜਾਣ। ਭਾਬੀ ਤਾਂ ਵਿਚਾਰੀ ਸਾਰੀ ਉਮਰ ਇਹੀ ਸੋਚਦੀ ਰਹਿ ਗਈ ਵੀ ਮੇਰੇ ਬਿਨਾਂ ਸਰਨਾ ਨਹੀਂ। ਉਸ ਵਿਚਾਰੀ ਨੇ ਤਾਂ ਨਾ ਆਪਣੇ ਸਾਰੇ ਚਾਹ ਤੇ ਖੁਸ਼ੀਆਂ ਪਰਿਵਾਰ ਦੀ ਜ਼ਿੰਮੇਵਾਰੀ 'ਚ ਲਗਾ ਤੇ, ਆਪਣੀ ਜ਼ਿੰਦਗੀ ਤਾਂ ਉਹਨੇ ਵਿਚਾਰੀ ਨੇ ਕਦੇ ਜਿਉਂ ਕੇ ਨਹੀਂ ਦੇਖੀ, ਇਹ ਸੋਚ ਕੇ ਕਿ ਪਰਿਵਾਰ ਨੂੰ ਸ਼ਾਇਦ ਉਹਦੀ ਸਭ ਤੋਂ ਵੱਧ ਲੋੜ ਹੈ। ਦੇਖਿਆ ਤੁਸੀਂ, ਸਾਰੇ ਤਾਂ ਇਹੀ ਸੋਚਦੇ ਆ ਨਾ ਵੀ ਮੇਰੇ ਜਾਣ ਤੋਂ ਬਾਅਦ ਮੇਰੇ ਪਰਿਵਾਰ ਦਾ ਬਣੂਗਾ ਕੀ। ਖਾਸ ਕਰਕੇ ਲੇਡੀਜ਼ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਦਾ ਧਿਆਨ ਰੱਖਦੇ ਰੱਖਦੇ ਆਪਣੀਆਂ ਖੁਸ਼ੀਆਂ ਦਾ ਧਿਆਨ ਰੱਖਣਾ ਤਾਂ ਭੁੱਲ ਹੀ ਜਾਂਦੀਆਂ ਨੇ। ਜ਼ਿੰਦਗੀ ਨੂੰ ਆਪਣੀ ਖਾਤਰ ਵੀ ਜਿਉਣਾ ਚਾਹੀਦਾ। ਆਪਣੀਆਂ ਖੁਸ਼ੀਆਂ ਤੇ ਚਾਹ ਕੱਲ ਤੇ ਅਧੂਰੇ ਨਾ ਛੱਡੋ, ਕੀ ਪਤਾ ਕੱਲ ਦੀ ਸਵੇਰ ਤੁਹਾਡੇ ਲਈ ਚੜੇ ਜਾਣਾ। ਤੁਹਾਡੀ ਬਹੁਤ ਨੂੰ ਜ਼ਰੂਰਤ ਹੋ ਸਕਦੀ ਹੈ, ਪਰ ਤੁਹਾਡੀ ਆਪਣੇ ਆਪ ਨੂੰ ਵੀ ਤਾਂ ਇੱਕ ਬਹੁਤ ਵੱਡੀ ਜ਼ਰੂਰਤ ਹੁੰਦੀ ਹੈ ਨਾ। ਸੋ ਆਪਣੀ ਜ਼ਿੰਦਗੀ ਅੱਜ ਦੇ ਵਿੱਚ ਜਿਉਵੋ, ਵਰਤਮਾਨ ਦੇ ਵਿੱਚ ਜਿਉਵੋ, ਕਿਉਂਕਿ ਬੀਤੇ ਸਮੇਂ ਦਾ ਲੰਘ ਗਿਆ, ਆਉਣ ਵਾਲੇ ਸਮੇਂ ਦਾ ਕੋਈ ਭਰੋਸਾ ਨਹੀਂ। ਸੋ ਆਪਣੇ ਕੋਲ ਸਿਰਫ ਅੱਜ ਹੀ ਹੈ ਜਿਸ ਦੇ ਵਿੱਚ ਆਪਣੀਆਂ ਸਾਰੀਆਂ ਖੁਸ਼ੀਆਂ ਚਾਹ ਪੂਰੇ ਕਰ ਸਕਦੇ ਹਾਂ। ਖੁੱਲ੍ਹ ਕੇ ਹੱਸ ਕੇ ਜ਼ਿੰਦਗੀ ਬਤੀਤ ਕਰੋ, ਕੱਲ੍ਹ ਪਤਾ ਨਹੀਂ ਆਵੇ ਕਿ ਨਾ ਆਵੇ। ਇਸ ਫਿਲਮ ਨੂੰ ਸ਼ੇਅਰ ਜ਼ਰੂਰ ਕਰ ਲਓ ਅਤੇ ਹੱਸਦੇ ਖੇਡਦੇ ਪਰਿਵਾਰ ਦੇ ਨਾਲ ਦੁਨੀਆਂ ਦੇ ਵਿੱਚ ਵਿਚਰੋ, ਖੁਸ਼ੀਆਂ ਸਾਂਝੀਆਂ ਕਰੋ ਇੱਕ ਦੂਜੇ ਦੇ ਨਾਲ, ਅਤੇ ਇਹ ਬੋਲ ਜਾਓ ਕਿ ਮੇਰੇ ਬਿਨਾਂ ਸਰਨਾ ਨਹੀਂ।